ਧਰਤੀ ਦਾ ਜਨਮ ਦਿਨ। ਇੱਕ ਵਾਰ ਦੀ ਗੱਲ ਹੈ, ਜੰਗਲ ਵਿੱਚ ਗੱਲਬਾਤ ਦਾ ਸਿਲਸਿਲਾ ਚੱਲ ਰਿਹਾ ਸੀ। ਧਰਤੀ ਨੇ ਰੁੱਖ ਨੂੰ ਕੁਝ ਕਿਹਾ। ਰੁੱਖ ਮੁਸਕਰਾ ਪਿਆ। ਰੁੱਖ ਨੇ ਫੁੱਲਾਂ ਨੂੰ ਕੁਝ ਕਿਹਾ। ਫੁੱਲ ਹੱਸ ਪਏ। ਫੁੱਲਾਂ ਨੇ ਤਿਤਲੀ ਨੂੰ ਕੁਝ ਕਿਹਾ। ਤਿਤਲੀ ਮੁਸਕਰਾਈ। ਤਿਤਲੀ ਨੇ ਨਦੀ ਨੂੰ ਕੁਝ ਕਿਹਾ। ਨਦੀ ਵੀ ਖੁਸ਼ੀ ਨਾਲ ਮੁਸਕਰਾਈ। ਤਿਤਲੀ ਜੰਗਲ ਦੀ ਸਿਖਰ ਤੇ ਉੱਡ ਗਈ। ਉਹ ਉੱਚੀ ਉੱਡਦੀ ਰਹੀ। ਸਾਰਿਆਂ ਨੇ ਮਿਲ ਕੇ ਗੀਤ ਗਾਇਆ ਅਤੇ ਧਰਤੀ ਨੂੰ ਜਨਮ ਦਿਨ ਦੀਆਂ ਸ਼ੁਭਕਾਮਨਾਵਾਂ ਦਿੱਤੀਆਂ। ਰੁੱਖ ਵਧਾਈ ਦਿੰਦੇ ਹੋਏ ਲਹਿਰਾਏ। ਨਦੀ ਨੇ ਸ਼ਰਾਰਤ ਕੀਤੀ। ਤਿਤਲੀ ਖੁਸ਼ੀ ਨਾਲ ਨੱਚ ਰਹੀ ਸੀ। ਇਸ ਤਰ੍ਹਾਂ ਸਾਰਿਆਂ ਨੇ ਮਿਲ ਕੇ ਧਰਤੀ ਦਾ ਜਨਮ ਦਿਨ ਮਨਾਇਆ।